वाहेगुरु जी का खालसा, वाहेगुरु जी की फतेह। स्वागत है साढ़े सारे प्यारे ते सूझवान दर्शकों का। आओ बनिए गुरसिख प्यारा क्विज शो दे 19th सीजन दे पहले क्वार्टर फाइनल राउंड। साढ़े पास प्रिलिमिनरी राउंड्स तो विन करके दो टीम्स इतने पुज चुकी हैं। अज उन्हां विच कंपीटीशन होना है ते एक टीम सैमीफाइनल प्रोसीड करेगी। टीम्स नू इनवाइट करन तो पहले असी अपने दर्शकों नाल एक सांझ पा लईए। 2021 विच गुरु तेग बहादुर पातशाह का 400वां प्रकाश उत्सव चौथी शताब्दी आ रही है। कौम ने पिछले समय विच लगभग 1966 तो 1919 तक बहुत सारिया शताब्दियां मनाईया हन। सानू की एक कदी समा मिलिया है कि असी इसका लेखा जोखा करिए कि शताब्दी एक ऐसा मौका आता है जिस दे नाल असी वर्ल्ड ओवर अपने गुरु पातशाह दे जिहड़े यूनीवर्सल मैसेजेस हैं उन्हां नू कन्वे कर पाईए। अज दा युग है विचार दा युग, जिहदे विच पुस्तकां दा पब्लिश होना, पेपर्स दा पब्लिश होना, यूनिवर्सिटीज़ दे विच चेयर सैटअप होनिया, ये ज़्यादा जरूरी ते लाहेवंद काम हैं। इहदे नाल कौम दी इमेज जिहड़ी है वह एनहैंस होंदी है। सो जिहड़ियां भी जिम्मेवार संस्थावां हन, तखत साहिबान हन, साडी उहनां नूं साडे शो वलों साडी टीम वलों एक बहुत ही सनिमर बेनती है कि अगलियां शताब्दियां दे विच जिहड़ियां असीं मनाईयां हन कि असी उन्हां विच सिर्फ दिखावे दे काम ही कर सके हाँ या कुछ कंस्ट्रक्टिव काम भी होए हैं। लोड़ है इस ते विचार करन दी, सिरां नूं जोड़ के ते अग्गे प्रोग्रेस करन दी, यूथ नूं नाल जोड़न वास्ते बड़े कंस्ट्रक्टिव काम करन दी लोड़ है। सो आओ जिथे भी कोई सिख बैठा है वह गुरु नानक पातशाह दा, गुरु नानक साहिब दे मिशन दा अंबैसडर है। संस्थावां दी अपनी जिम्मेवारी है पर हर इंडिविजुअल नूं ये सोचना चाहिए है कि मैं जेड़ा इस शताब्दी दे विच कंट्रीब्यूट कर रहा हाँ कि उदे नाल कोई कौम दा ह्यूमैनिटी दा भला होएगा ते गुरु साहिब दा मैसेज जेड़ा है और रियल सेंस दे विच अगे प्रोसलिटाइज होएगा या नहीं होएगा। सो ये बेनती साड़ी संस्था दी सारी कम्युनिटी नूं, सारी कौम नूं है। आओ असी इनवाइट कर रहे हैं अपनिया दोनों टीम्स नूं पहले सिंसियर पॉल्स एक प्रिलिमिनरी राउंड तो विन करके इतने पुजे हैं। अपनी इंट्रोडक्शन दी, वाहेगुरु जी का खालसा, वाहेगुरु जी की फतेह। माइसेल्फ अमृतपाल कौर फ्रॉम लुधियाना पंजाब। आई स्टडी इन क्लास 7 इन गुरु नानक देव जी इंस्टीट्यूट ऑफ सुचजी फाउंडेशन। आई हैव लर्न मेनी थिंग्स फ्रॉम दिस शो। आई एम वेरी प्राउड टू बी अ पार्ट ऑफ आओ बनिए गुरसिख प्यारा। थैंक यू। Myself Piyush from Ludhiana. I study in 9th class Government Senior Secondary School. Aao ji, please. Syane sikhyarthi, intelligent learners. Aao ji. Vaheguru ji ka khalsa, Vaheguru ji ki fateh. Sarabjit Kaur from New Delhi Vikaspuri. I am pursuing graduation from Delhi University. Mainu is show rahi Sikh kaum bare bahut jankari prapt hui. Surjit Singh Unnao to गुरु महाराज जी अपार बख्शिश सदका सानू आओ बनिए गुरसिख प्यारा कंपटीशन विच गुरसिखी बारे ते जानने दा बहुत ही वड्डा अवसर प्राप्त होया। गुड जी। सो दोनों टीम्स नू मैं रूल्स शेयर कर दिया। 10 मार्क्स फॉर ईच करैक्ट आंसर। जिस तरह प्रिलिमिनरी राउंड विच साडे सन रूल्स, एक क्वेश्चन पास होने ते 5 बोनस मार्क्स मिलने जी, ठीक है जी। एक लाइफ लाइन प्रिलिमिनरी राउंड की तरह आप जी पास होएगी, एक्सपर्ट एडवाइस दी आप जी अवेल करके ते जिस क्वेश्चन च आप जी नू प्रॉब्लम आए तुसी प्रोसीड कर सकते हो। और एक क्विज जेड़ा है कोई जित हार दा फैसला करन लई नहीं, बल्कि सारे ही इस तो जित के जाने हैं कि असी कुछ ना कुछ लर्न करके जाने हैं, ठीक है जी। अज दा स्लोगन असी शेयर कर लईए अपने दर्शकों के नाल, इफ यू डोंट सी यूर सैल्फ एज ए विनर दैन You cannot perform as a winner. ठीक है जी। सो सियाने सिख्यार्थी ते स्वर्थ साथी इन्हों दोनों टीम्स चो एक ने आज सेमीफाइनल प्रोसीड करना, ठीक है जी।
ਲਓ ਜੀ ਪਹਿਲਾ ਕੁਐਸਚਨ ਹੁਣ ਆ ਰਿਹਾ ਹੈ ਸੁਹਿਰਦ ਸਾਥੀ ਟੀਮ ਲਈ ਸਿੰਸੀਅਰ ਪਾਲਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਕੁਐਸਚਨ ਹੈ ਜੀ ਹੁਣ ਤੁਹਾਡੀ ਸਕਰੀਨ 'ਤੇ ਧਿਆਨ ਦੇ ਨਾਲ ਪੜ੍ਹ ਕੇ ਇਹਦਾ ਜਵਾਬ ਦੇਣਾ ਲਓ ਜੀ ਭਗਤ ਸਦਨਾ ਜੀ ਸ਼ਬਦ ਇਜ਼ ਇਨ ਵਿਚ ਰਾਗ ਇਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਸਦਨਾ ਜੀ ਦਾ ਸ਼ਬਦ ਕਿਹੜੇ ਰਾਗ ਵਿੱਚ ਦਰਜ ਹੈ ਜੀ ਰਾਗ ਬਿਲਾਵਲ ਰਾਗ ਬਿਲਾਵਲ ਕੰਫੀਡੈਂਟ ਹੋ ਦੋਨੋਂ ਯੈਸ ਸਰ ਪੜ੍ਹਿਆ ਵੈਸੇ ਇਸ ਸ਼ਬਦ ਦੇ ਦਰਸ਼ਨ ਕੀਤੇ ਨਹੀਂ ਰਾਗ ਬਿਲਾਵਲ ਸਿਰਫ ਤੁਸੀਂ ਯਾਦ ਕੀਤਾ ਯੈਸ ਸਰ ਗੁੱਡ ਸੋ ਫੁੱਲ 10 ਮਾਰਕਸ ਫੋਰ ਦਿਸ ਟੀਮ 10 ਮਾਰਕਸ ਮਿਲ ਗਏ ਇਸ ਟੀਮ ਨੂੰ ਭਗਤ ਸਦਨਾ ਜੀ ਦੇ ਇੱਕ ਸ਼ਬਦ ਅਤੇ ਰਾਗ ਬਿਲਾਵਲ ਵਿੱਚ ਠੀਕ ਹੈ ਜੀ ਲਓ ਜੀ ਵਧਦੇ ਹਾਂ ਜੀ ਅਗਲਾ ਕੁਐਸਚਨ ਲੈ ਕੇ ਟੀਮ ਸਿਆਣੇ ਸਿਖਿਆਰਥੀ ਆ ਭਗਤ ਰਵਿਦਾਸ ਜੀ ਸਿਮਸ ਆਰ ਕੰਟੇਨਡ ਇਨ ਹੋ ਮੈਨੀ ਰਾਗਾਜ ਇਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਗਤ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ ਹਾਂਜੀ ਕਿੰਨੇ ਰਾਗਾਂ ਵਿੱਚ ਦਰਜ ਹੈ 16 16 ਰਾਗਾਂ 16 ਰਾਗ ਜੀ ਕਹਿਣਾ ਚਾਹੁੰਦੇ ਹੋ ਆਪ ਜੀ ਦਾ ਜਵਾਬ ਬਿਲਕੁਲ ਠੀਕ ਹੈ ਫੁੱਲ 10 ਮਾਰਕਸ ਫੋਰ ਦਿਸ ਆਨਸਰ ਨੈਕਸਟ ਰਾਊਂਡ ਹੈ ਜੀ ਸਿੱਖ ਅਚੀਵਰਸ ਦਾ ਹੁਣ ਦੋਨੋਂ ਟੀਮਸ ਨੂੰ ਇੱਕ ਇੱਕ ਕਰਕੇ ਕੁਐਸਚਨ ਸਿੱਖ ਅਚੀਵਰਸ ਦੇ ਵਿੱਚੋਂ ਆਉਣ ਲਓ ਜੀ ਤਿਆਰ ਹੋ ਜੀ ਯੈਸ ਗੁੱਡ ਸਿੰਸੀਅਰ ਪਾਲਸ ਲਈ ਸੁਹਿਰਦ ਸਾਥੀ ਇਹਨਾਂ ਲਈ ਪਹਿਲਾ ਕੁਐਸਚਨ ਇਸ ਰਾਊਂਡ ਦਾ ਕੋਰੇਜੀਅਸ ਦਾ ਵਿਚ ਸਿੱਖ ਇਸ ਗ੍ਰਿਫਸ ਆਸਟ੍ਰੇਲੀਆ ਡੇ ਨੋਮਿਨੀ ਫੋਰ ਦਾ ਯੰਗ ਸਿਟੀਜ਼ਨ ਆਫ ਦੀ ਈਅਰ ਅਵਾਰਡ ਫਾਰ ਹਿਜ਼ ਆਊਟਸਟੈਂਡਿੰਗ ਕੰਟਰੀਬਿਊਸ਼ਨਸ ਟੂ ਦੀ ਲੋਕਲ ਕਮਿਊਨਿਟੀ ਕਿਹੜੇ ਸਿੱਖ ਨੂੰ ਆਪਣੇ ਸੂਬੇ ਦੇ ਲੋਕਾਂ ਲਈ ਕੰਮ ਕਰਨ ਲਈ ਗ੍ਰਿਫਤ ਆਸਟ੍ਰੇਲੀਆ ਡੇ ਦੇ ਮੌਕੇ 'ਤੇ ਯੰਗ ਸਿਟੀਜ਼ਨ ਆਫ ਦੀ ਈਅਰ ਖਿਤਾਬ ਲਈ ਨਾਮਜ਼ਦ ਕੀਤਾ ਗਿਆ ਐਕਸਪਰਟ ਐਡਵਾਈਸ ਆਪ ਜੀ ਹੈਲਪਲਾਈਨ ਲੈਣਾ ਚਾਹੁੰਦੇ ਹੋ ਅਤੇ ਸਾਡੇ ਨਾਲ ਐਕਸਪਰਟ ਐਡਵਾਈਸ ਲਈ ਅੱਜ ਜੁੜ ਰਹੇ ਹਨ ਡਾਕਟਰ ਮਨਦੀਪ ਸਿੰਘ ਜੀ ਸਰੀ ਕੈਨੇਡਾ ਤੋਂ ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਅਸੀਂ ਚਾਹਵਾਂਗੇ ਕਿ ਸਿੰਸੀਅਰ ਪਾਲਸ ਨੂੰ ਆਪ ਜੀ ਆਪਣੀ ਐਕਸਪਰਟ ਐਡਵਾਈਸ ਦੇ ਕੇ ਗੇਮ ਵਿੱਚ ਅੱਗੇ ਵਧਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਖਿਆਲ ਵਿੱਚ ਇਸ ਸਵਾਲ ਦਾ ਸਹੀ ਜਵਾਬ ਹੈ ਅਮਰੀਤ ਸਿੰਘ ਸ਼ੇਰਗਿੱਲ ਡਾਕਟਰ ਮਨਦੀਪ ਸਿੰਘ ਜੀ ਦਾ ਕਹਿਣਾ ਹੈ ਕਿ ਇਹ ਅਚੀਵਰ ਹਨ ਅਮਰੀਤ ਸਿੰਘ ਸ਼ੇਰਗਿੱਲ ਕੀ ਆਪ ਜੀ ਉਹਨਾਂ ਦੀ ਇਸ ਐਡਵਾਈਸ ਨਾਲ ਜਾਣਾ ਚਾਹੋਗੇ ਯੈਸ ਸਰ ਜਾਣਾ ਚਾਹੋਗੇ ਤੁਹਾਡੇ ਮਨ 'ਚ ਵੀ ਕੁਛ ਇਸ ਤਰ੍ਹਾਂ ਦਾ ਸੀ ਯੈਸ ਸਰ ਓਕੇ ਸੋ ਫਿਰ ਆਪ ਜੀ ਦਾ ਜਵਾਬ ਠੀਕ ਹੋ ਗਿਆ ਅਤੇ ਅਸੀਂ ਮਿਲ ਕੇ ਧੰਨਵਾਦ ਕਰ ਲਈਏ ਜੀ ਉਹਨਾਂ ਦਾ ਸੋ ਥੈਂਕ ਯੂ ਸੋ ਮਚ ਥੈਂਕ ਯੂ ਡਾਕਟਰ ਮਨਦੀਪ ਸਿੰਘ ਜੀ ਆਪ ਜੀ ਸਾਡੇ ਸ਼ੋਅ ਨਾਲ ਜੁੜੇ ਸ਼ੋਅ ਦੀ ਸ਼ੋਭਾ ਵੱਲ ਆਓ ਬਣੀਏ ਗੁਰਸਿੱਖ ਪਿਆਰਾਂ ਦੀ ਸਾਰੀ ਟੀਮ ਦਾ ਮੈਂ ਤੇ ਦਿਲੋਂ ਧੰਨਵਾਦ ਕਰਦਾ ਵਾਂ ਇਸ ਪ੍ਰੋਗਰਾਮ ਨੂੰ ਸੰਗਤਾਂ ਦੇਸ਼ ਵਿਦੇਸ਼ ਬੜੇ ਚਾਅ ਨਾਲ ਵੇਖਦੀਆਂ ਨੇ ਬਹੁਤ ਸ਼ਲਾਘਾਯੋਗ ਉਪਰਾਲਾ ਹੈ ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ ਸੋ ਵਧਾਂਗੇ ਜੀ ਅਗਲਾ ਕੁਐਸਚਨ ਲੈ ਕੇ ਸਿਆਣੇ ਸਿਖਿਆਰਥੀ ਵੱਲ ਇੰਟੈਲੀਜੈਂਟ ਲਰਨਰਸ ਵੱਲ ਹੂ ਇਜ਼ ਦਾ ਓਨਲੀ ਵੂਮੈਨ ਇੰਜੀਨੀਅਰ ਹੂ ਇਜ਼ ਏ ਪਾਰਟ ਆਫ ਇੰਡੀਆਜ਼ ਮੋਸਟ ਐਂਬੀਸ਼ੀਅਸ ਪ੍ਰੋਜੈਕਟ ਵਿਰਜਿਨ ਹਾਈਪਰ ਲੂਪ 1 VHO ਪ੍ਰੋਜੈਕਟ ਵਿਚ ਵਿਲ ਲਿੰਕ ਸੈਂਟਰਲ ਪੂਨੇ ਐਂਡ ਮੁੰਬਈ ਇਨ ਅੰਡਰ 30 ਮਿੰਟਸ ਭਾਰਤ ਦੇ ਸਭ ਤੋਂ ਵੱਧ ਅਭਿਲਾਸ਼ੀ ਪ੍ਰੋਜੈਕਟ ਵਰਜਨ ਹਾਈਪਰ ਲੂਪ 1 VHO ਪ੍ਰੋਜੈਕਟ ਜੋ ਕੇਂਦਰੀ ਪੁਣੇ ਤੋਂ ਮੁੰਬਈ ਨੂੰ 30 ਮਿੰਟਾਂ ਵਿੱਚ ਜੋੜ ਦੇਵੇਗਾ ਅਤੇ ਇਕਲੌਤੀ ਕੁੜੀ ਇੰਜੀਨੀਅਰ ਕੌਣ ਹੈ ਸਰਦਾਰਨੀ ਗੁਰਨੀਤ ਕੌਰ ਸਰਦਾਰਨੀ ਗੁਰਨੀਤ ਕੌਰ ਗੁਰਨੀਤ ਹਾਂਜੀ ਪੱਕਾ ਕੌਨਫੀਡੈਂਟ ਕਰ ਲਿਆ ਡਿਸਕਸ ਕਰ ਲਿਆ ਆਪਸ ਵਿੱਚ ਵਾਓ ਬਿਲਕੁਲ ਠੀਕ ਜਵਾਬ ਹੈ ਜੀ ਆਪ ਜੀ ਦਾ ਯੂ ਗੈਟ ਫੁੱਲ 10 ਮਾਰਕਸ ਫੋਰ ਦਿਸ ਕਰੈਕਟ ਆਨਸਰ ਗੁਰਨੀਤ ਕੌਰ ਸੋ ਵਧਾਂਗੇ ਜੀ ਆਪਣਾ ਅਗਲਾ ਕੁਐਸਚਨ ਲੈ ਕੇ ਟੀਮ ਸਿੰਸੀਅਰ ਪਾਲਸ ਵੱਲ ਵਰਡ ਮੀਨਿੰਗਸ ਸ਼ਬਦ ਅਰਥ ਆ ਰਹੇ ਜੀ ਧਿਆਨ ਦੇ ਨਾਲ ਆਪ ਜੀ ਨੇ ਸ਼ਬਦ ਪੜ੍ਹਨਾ ਅਤੇ ਉਹਦਾ ਮੀਨਿੰਗ ਦੱਸਣਾ ਆਪ ਨੂੰ ਯੈਸ ਠੀਕ ਹੈ ਜੀ ਲਓ ਜੀ ਸੋ ਪਹਿਲਾ ਕੁਐਸਚਨ ਹੈ ਸੁਹਿਰਦ ਸਾਥੀ ਲਈ ਇਸ ਰਾਊਂਡ ਦਾ ਵਰਡ ਮੀਨਿੰਗਸ ਵਰਡ ਇਜ਼ ਦੀ ਮੀਨਿੰਗ ਆਫ ਦੀ ਵਰਡ ਲਾਗਾ ਬੰਨਾ ਲਾਗਾ ਬੰਨਾ ਸ਼ਬਦ ਦਾ ਕੀ ਅਰਥ ਹੈ ਸਰਾਊਂਡਿੰਗਸ ਸਰਾਊਂਡਿੰਗਸ ਦੋਨੋਂ ਕੰਫੀਡੈਂਟ ਹੋ ਯੈਸ ਸਰ ਲਾਗਾ ਬੰਨਾ ਤੁਸੀਂ ਪੰਜਾਬ ਤੋਂ ਹੋ ਨਾ ਯੈਸ ਸਰ ਦੋਨੋਂ ਯੈਸ ਹੈ ਫਿਰ ਇਹ ਯੂਜ਼ ਹੁੰਦਾ ਘਰ ਦੇ ਵਿੱਚ ਲਾਗਾ ਬੰਨਾ ਲਫ਼ਜ਼ ਨਹੀਂ ਹੁੰਦਾ ਮਤਲਬ ਅਲੋਪ ਹੋ ਗਏ ਸਾਡੇ ਮਿੱਠੇ ਮਿੱਠੇ ਸ਼ਬਦ ਪੰਜਾਬੀ ਦੇ ਕੋਸ਼ਿਸ਼ ਕਰੋ ਹੁਣ ਅੱਗੋਂ ਅਸੀਂ ਜਦੋਂ ਵੀ ਸਰਾਊਂਡਿੰਗਸ ਕਹਿਣਾ ਹੋਵੇ ਸਰਾਊਂਡਿੰਗਸ ਨੂੰ ਅਸੀਂ ਆਲਾ ਦੁਆਲਾ ਵੀ ਕਹਿੰਦੇ ਹਾਂ ਹਾਂਜੀ ਅੱਛਾ ਅਤੇ ਲਾਗਾ ਬੰਨਾ ਵੀ ਕਹਿੰਦੇ ਹਾਂ ਠੀਕ ਹੈ
ਸੋ ਘਰ ਦੇ ਵਿੱਚ ਯੂਜ਼ ਕੀਤਾ ਕਰੀਏ ਠੀਕ ਹੈ ਜੀ ਸੋ ਪੰਜਾਬੀ ਦੇ ਵਰਡਸ ਜਿਹੜੇ ਸਾਡੀ ਮਿੱਠੀ ਮਾਂ ਬੋਲੀ ਹੈ ਉਸਨੂੰ ਅਸੀਂ ਸੰਭਾਲ ਕੇ ਰੱਖੀਏ ਸੋ ਲਾਗਾ ਬੰਨਾ ਸ਼ਬਦ ਦਾ ਅਰਥ ਹੈ ਸਰਾਊਂਡਿੰਗਸ ਵਿਚ ਇਜ਼ ਕਰੈਕਟ ਫੁੱਲ 10 ਮਾਰਕਸ ਫੋਰ ਦਿਸ ਟੀਮ ਠੀਕ ਹੈ ਜੀ ਯੈਸ ਸਰ ਵਧਦੇ ਹਾਂ ਜੀ ਅੱਗੇ ਸਿਆਣੇ ਸਿੱਖਿਆਰਥੀ ਉਹਨਾਂ ਲਈ ਵੀ ਵਰਡ ਮੀਨਿੰਗ ਆ ਰਿਹਾ ਅਤੇ ਉਹ ਹੁਣ ਤੁਹਾਡੀ ਸਕਰੀਨ 'ਤੇ ਤੁਹਾਡੇ ਸਾਹਮਣੇ ਵਟ ਇਜ਼ ਦੀ ਮੀਨਿੰਗ ਆਫ ਦੀ ਵਰਡ ਖਰੇਪੜ ਖਰੇਪੜ ਸ਼ਬਦ ਦਾ ਕੀ ਅਰਥ ਹੈ ਸਕੇਲ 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 ਮੀਨਸ ਖਰੇਪਣ ਖਰੇਪੜ ਸਿਰਫ ਯਾਦ ਕਰ ਲਿਆ ਸੀ ਵਰਡ ਸਕੇਲ ਕਰੈਕਟ ਸਕੇਲ ਬਿਲਕੁਲ ਠੀਕ ਜਵਾਬ ਹੈ ਫੁੱਲ 10 ਮਾਰਕਸ ਫੋਰ ਯੂ ਆਲਸੋ ਸੋ ਅਸੀਂ ਇਸ ਮੌਕੇ 'ਤੇ ਜਾਣਨਾ ਚਾਹਵਾਂਗੇ ਦੋਨੋਂ ਟੀਮਸ ਨੇ ਕੀ ਸਕੋਰ ਗੇਨ ਕੀਤੇ ਨੇ ਦੋਨੋਂ ਟੀਮਸ ਨੇ 30 ਮਾਰਕਸ ਸਕੋਰ ਕੀਤੇ ਨੇ 30 ਸਿੰਸੀਅਰ ਪਾਲਸ 30 ਫੋਰ ਇੰਟੈਲੀਜੈਂਟ ਲਰਨਰਸ ਸੋ ਬ੍ਰੇਕ ਦੇ ਵਿੱਚ ਸਾਡੇ ਦਰਸ਼ਕ ਕਿਧਰੇ ਨਹੀਂ ਜਾਣਗੇ ਉਹਨਾਂ ਲਈ ਇੱਕ ਆਡੀਅੰਸ ਕੁਐਸਚਨ ਆ ਰਿਹਾ ਜਿਸ ਦਾ ਜਵਾਬ ਦੇ ਕੇ ਉਹ ਆਪਣੀ ਫੋਟੋ ਆਪਣਾ ਸਿਟੀ ਨੇਮ ਵਿਦ ਦੀਅਰ ਨੇਮ ਉਹ ਸਾਨੂੰ ਭੇਜਣ ਤਾਂ ਕਿ ਅਗਲੇ ਹਫ਼ਤੇ ਉਹਨਾਂ ਦੀ ਫੋਟੋ ਜਿਹੜੀ ਆ ਉਹ ਸਕਰੀਨ 'ਤੇ ਦਿਖਾਈ ਜਾ ਸਕੇ ਅਸੀਂ ਬੜੀ ਛੇਤੀ ਹੀ ਫਿਰ ਆਪ ਜੀ ਦੇ ਰੂਬਰੂ ਹੁੰਦੇ ਹਾਂ ਮੇਰੇ ਕੋ ਐਂਕਰ ਵੀਰ ਸਰਦਾਰ ਕੁਲਮੋਹਨ ਸਿੰਘ ਜੀ ਗੇਮ ਨੂੰ ਕੰਟੀਨਿਊ ਰੱਖਣਗੇ ਥੈਂਕ ਯੂ ਰਫਤਾਰ ਭਰੀ ਜ਼ਿੰਦਗੀ ਵਿੱਚ ਜ਼ਰੂਰਤ ਹੈ ਸਮੇਂ ਤੋਂ ਅੱਗੇ ਰਹਿਣ ਦੀ ਤਰੱਕੀ ਦੀ ਰਾਹ ਤੇ ਸਾਥੀਆਂ ਨੂੰ ਨਾਲ ਰੱਖਣ ਦੀ ਕੌਨਫੀਡੈਂਸ ਹੈ ਦੁਨੀਆ ਸਾਹਮਣੇ ਹਰ ਰੂਪ ਦੇ ਵਿੱਚ ਖੜੇ ਹੋਣ ਦਾ ਤੇ ਕੌਨਫੀਡੈਂਸ ਮਿਲਦਾ ਸਿਮਕੋ ਤੋਂ ਸਿਮਕੋ ਸੁਪਰੀਮ ਹੇਅਰ ਫਿਕਸਰ ਸਿਮਕੋ ਕਲਾਸਿਕ ਹੇਅਰ ਫਿਕਸਰ ਪਰਸਨੈਲਿਟੀ ਨੂੰ ਨਿਖਾਰਨ ਵਾਲਾ ਭਰੋਸੇਮੰਦ ਸਾਥੀ ਇਸ ਲਈ ਅੱਜ ਵੀ ਅਨੇਮ ਯੂ ਕੈਨ ਰਿਲਾਈ ਅਪੌਨ ਸਿਮਕੋ Sameer! Wow! Just point and move! Specialist LED TV. Smart features ke saath. Be mehenga hoga. Khud dekh le. Hey! Behtareen picture, stylish design, 3 saal ki warranty. Viber, the LED TV specialist. When it's about style, it's Simcoe. Simcoe Swift Power Hair Spray in Mega Strong, System Professional and Ultra Strong. Simcoe Swift Power Hair Spray. Style begins with it. Vaheguru Ji Ka Khalsa, Vaheguru Ji Ki Fateh. Aaj da audience question hai. Rashtri Bal Puraskar Naal Sanmanit. Omkar Singh Valo Pichle Dini COVID-19 Sabandhi. ਕਿਹੜਾ ਨਵਾਂ ਸੋਫਟਵੇਅਰ ਤਿਆਰ ਕੀਤਾ ਗਿਆ ਹੈ ਆਪ ਜੀ ਆਪਣੇ ਜਵਾਬ ਸਕਰੀਨ 'ਤੇ ਲਿਖੇ ਪ੍ਰੋਸੀਜਰ ਅਨੁਸਾਰ ਸਾਨੂੰ ਭੇਜ ਸਕਦੇ ਹੋ ਪ੍ਰਾਈਜ਼ ਸਪੌਂਸਰਡ ਬਾਏ ਸਾਹਿਲ ਫੈਸ਼ਨ ਬਾਜ਼ਾਰ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬ੍ਰੇਕ ਤੋਂ ਬਾਅਦ ਆਪ ਜੀ ਦਾ ਆਪਦੇ ਪਿਆਰੇ ਪ੍ਰੋਗਰਾਮ ਆਓ ਬਣੀਏ ਗੁਰਸਿੱਖ ਪਿਆਰਾ ਸਪੌਂਸਰਡ ਬਾਏ ਸਿਮਕੋ ਅਤੇ ਕੋ ਸਪੌਂਸਰਡ ਬਾਏ ਵੇਵ 1 ਸੈਕਟਰ 18 ਨੋਇਡਾ ਅਤੇ ਵੈਬਰ ਟੀਵੀ ਸੋ ਬ੍ਰੇਕ ਤੋਂ ਪਹਿਲਾਂ ਮੇਰੇ ਕੋ ਐਂਕਰ ਵੀ ਤੁਸੀਂ ਔਰ ਤੁਸੀਂ ਬਰਾਬਰ ਦੇ ਸਕੋਰ ਦੇ ਉੱਤੇ ਇਸ ਪ੍ਰਤੀਯੋਗਤਾ 'ਚ ਬਣੇ ਹੋਏ ਸੀ ਇਹ ਦੋ ਪ੍ਰਸ਼ਨ ਆ ਰਹੇ ਨੇ ਵਾਰੀ ਵਾਰੀ ਔਰ ਇਹਨਾਂ ਪ੍ਰਸ਼ਨਾਂ ਦੇ ਵਿੱਚ ਦੋਨੋਂ ਟੀਮਾਂ ਲਈ ਇਹ ਸਾਂਝੇ ਪ੍ਰਸ਼ਨ ਨੇ ਜਿਹੜਾ ਬਜ਼ਰ ਪਹਿਲੇ ਵਜਾਏਗਾ ਉਸ ਨੂੰ ਜਵਾਬ ਦੇਣਾ ਪਏਗਾ ਔਰ ਜਵਾਬ ਠੀਕ ਹੋਣ ਦੇ ਉੱਤੇ 15 ਮਾਰਕਸ ਔਰ ਉੱਤਰ ਗਲਤ ਹੋਣ 'ਤੇ -5 ਹੋਣਗੇ ਠੀਕ ਹੈ ਕੋਈ ਰੂਲ ਦੇ ਅੰਦਰ ਅਗਰ ਕੋਈ ਦਿੱਕਤ ਹੈ ਤਾਂ ਹੁਣ ਵੀ ਪੁੱਛ ਲਿਆ ਜਾਏ ਸੋ ਇਹ ਤੁਹਾਡੇ ਕੋਲ ਕਵੀ ਦੀਆਂ 17 ਆਉਣਗੀਆਂ 17 ਮਤਲਬ
ये पोइट्री दी लाइन्स ने और ये लाइन्स जो इनकंप्लीट तुम दी जा रही है जिसन आप जी ने पूरा कर। सो बजर राउंड जड़ा है वो आरंभ हो रहा है तुहाड़े सामने। बजर तुसी पहले बजाया। ज्ञान दा चानण साडा डर हटावे सवे मान दी जात सिखावे और इस तो बिना होवे बर्बादी ज्ञान इस तो बिना होवे बर्बादी स्वय मान दी जाच सिखावे। ठीक है यही क्या तुसी 15 मार्क्स थोड़े खाते भी जोड़े ये कवि दियां 17 तुसी पूरियां पढ़ियां ने और फिलिंग दी ब्लैंक्स नू पूरा कीता। सो हुण तुसी भी तैयार रहो तुसी भी तैयार रहो अगलियां 17 आ रही थोड़े सामने। सो अगलियां 17 आ रही दोनों टीमां तैयार रहन थोड़ी स्क्रीन ते। तो फिर तुसी वजाया सूबिया प्यारी सिखी सानू साडी जान तो मंगदे ना भीख तैथो बंदे बेईमान तो। फिर 15 मार्क्स थोड़े खाते विच। बिल्कुल ठीक तुसी उत्तर दिता है और ये बजर राउंड दे विचकार ये टीम काफ़ी अगे वधी है लेकिन अगे ट्विस्ट राउंड आ रहा है तो कुछ भी पासे जा सकती है। तो ठीक है तो असी अगे तुरंगे हुण और दोनों टीमों हुण वारी वारी मैं बेनती करांगा। हुण आप जी नू दोनों टीमों वास्ते वारी वारी पहला आएगा सुहिर साथी वास्ते सियाने सिख्यार्थियों वास्ते। इस दे विचकार आप जी नू ऑडियो क्लिप सुनाई जाएगी और आप जी ने अगली तुक उहदी दसनी है। सो जिहड़ी है इहदे बजर राउंड नहीं है और आप जी नू ऑडियो क्लिप सुनाई जा रही है। पाए कुहाड़ा मारिया गाफल अपने हाथ। फुल 10 मार्क्स टू यू पूरे 10 मार्क्स तुहाडे खाते जुड़दे गए। प्रतियोगिता का की नतीजा है मैनू नहीं पता लेकिन बाणी कंठ है तुसी जीवन के अंदर अपनी बड़ी वड्डी विरासत अपने कोल अपनी जायदाद इकट्ठी कर ली है बहुत अच्छी गल है। सो सियाने सिख्यार्थियों लई अगली ऑडियो क्लिप दिसे दादे कांजियो जिन्हें मन नहीं नाओ। फुल 10 मार्क्स दिए पूरे 10 मार्क्स तेरे खाते जुड़ गए ने। बहुत खूब बहुत अच्छे तरीके ना गायन किया है। हुन आ रहा है ट्विस्ट राउंड जो तो प्रेम खेलन का चाओ। आप जिन्हों वारी वारी किमें दिखाई जाएगी और अगर तुक दे नाल बोल दे हो ते 10 बोनस मार्क्स ने अगर तुक तो बगैर बोल दे हो ते फिर केवल 10 मार्क्स ने गलत होन ते उते 0 मार्किंग और अगर तुक दे नाल गलत बोल दे हो दोनों ध्यान करो ते माइनस मार्किंग है। सो पहली इमेज आप जी ले Who created this monument? जो तो प्रेम खेलन का जाओ सरनजीत सिंह सावी। आंसर ठीक है तुक भी बोली है 20 मार्क्स भी जुड़ गए ने। 550 प्रकाश पुरब के उत्ते जो गुरु नानक साहब सच्चे पातशाह दे जीवन दे अंतले समय जिथे उन्हें बिताए सन करतारपुर की धरती और डेरा बाबा नानक दे विचकार 31 फुट ऊंचा ये वो मैन्यूमेंट है जिसकी उस सारी कलाकारी नू उस नू डिजाइन नू करना और जिदे विचकार दूजा रबाबी मरदाना मटीरियल ये यूज़ किया गया उदेते काफ़ी सर्फिस क्रिएट किए गए एक ओंकार का सिंबल जड़ा कि पूरी दुनिया के अंदर एक ओंकार का संदेश दे के एक परमात्मा की गल कर रहा है उस कंप्लीट सारी गल साढ़े सामने है वो पूरा एक अपने आप सुनेहा है जो करतारपुर की धरती पर दिता जा रहा है और ये अज दुनिया के अंदर
ਇਹ ਕਰਤਾਰਪੁਰ ਦਾ ਕੋਰੀਡੋਰ ਇੱਕ ਐਸਾ ਰਸਤਾ ਬਣਿਆ ਹੈ ਕਿ ਗੁਰੂ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਅੰਦਰ ਇਹ ਰਸਤਾ ਦੁਨੀਆ ਤੱਕ ਪਹੁੰਚ ਜਾਵੇ। ਕਿਉਂਕਿ ਇਹਦੀ ਓਪਨਿੰਗ ਉਸ ਦਿਨ ਹੁੰਦੀ ਹੈ ਜਿਸ ਦਿਨ 30 ਵਰੇਗੰਢ ਮਨਾਈ ਜਾ ਰਹੀ ਹੈ ਬਰਲਿਨ ਵਾਲ ਗਿਰਨ ਦੀ। ਦੋ ਜਰਮਨੀ ਜਿਹੜੇ ਨੇ ਉਸ ਦਿਨ ਇਕੱਠੇ ਹੋ ਰਹੇ ਨੇ ਅਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਇਹ ਸੰਦੇਸ਼ ਦੋਨਾਂ ਮੁਲਕਾਂ 'ਚ ਪਿਆਰ ਪੈਦਾ ਕਰੇ, ਏਕਤਾ ਪੈਦਾ ਕਰੇ, ਤਾਂ ਕਿ ਇਹ ਸਿਧਾਂਤ ਹੋਰ ਅੱਗੇ ਜਾ ਸਕੇ। ਸੋ ਅਗਲੀ ਇਮੇਜ ਸਿਆਣੇ ਸਿੱਖਿਆਰਥੀ ਵੇਅਰ ਦਿਸ ਸਟੈਚੂ ਇਸ ਇੰਸਟਾਲਡ। ਇਹ ਜਿਹੜਾ ਸਟੈਚੂ ਹੈ ਕਿਹੜੀ ਜਗ੍ਹਾ ਦੇ ਉੱਤੇ ਇੰਸਟਾਲਡ ਹੈ, ਯਾਨੀ ਕਿ ਕਿੱਥੇ ਸਥਾਪਿਤ ਹੋਇਆ? ਜੋ ਤੋਂ ਪ੍ਰੇਮ ਖੇਲਣ ਕਾ ਚਾਓ ਸਟੂਪਾ ਪੀਸ ਪਾਰਕ। ਕਿਹੜੀ ਜਗ੍ਹਾ ਤੇ ਹੈ? ਮੈਲਬਰਨ, ਮੈਲਬਰਨ ਆਸਟ੍ਰੇਲੀਆ। ਆਸਟ੍ਰੇਲੀਆ, ਹਾਂਜੀ ਆਸਟ੍ਰੇਲੀਆ। ਪੂਰੇ 20 ਮਾਰਕਸ ਤੁਹਾਡੇ ਖਾਤੇ ਜੁੜ ਗਏ ਨੇ। ਇੱਥੇ ਵੀ ਇੱਕ ਓਂਕਾਰ। ਅੱਜ ਦੇਖੋ ਕਿੱਥੇ ਵਿਸ਼ਵ ਦੇ ਵਿੱਚ ਗੁਰੂ ਨਾਨਕ ਦੀ ਫਿਲਾਸਫੀ, ਕਿਉਂਕਿ ਇੱਕ ਕ੍ਰਾਂਤੀ ਸੀ। ਇਹ ਨਹੀਂ ਕਿ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਇਸ ਧਰਮ ਦੇ ਇਸ ਧਰਤੀ 'ਤੇ ਧਰਮ ਮੌਜੂਦ ਨਹੀਂ ਸਨ, ਲੇਕਿਨ ਹਰ ਧਰਮ ਇਹ ਕਹਿੰਦਾ ਸੀ ਮੇਰਾ ਧਰਮ ਤੇਰੇ ਨਾਲੋਂ ਚੰਗਾ ਹੈ। ਲੇਕਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਰੈਵੋਲੂਸ਼ਨ ਲਿਆਤਾ ਦੁਨੀਆ ਦੇ ਸਾਹਮਣੇ ਕਿ ਪਰਮਾਤਮਾ ਇੱਕ ਹੈ, ਸਭ ਦਾ ਸਿਰਜਣਹਾਰ ਇੱਕ ਹੈ, ਔਰ ਉਸ ਸਾਰੇ ਹੀ ਸਿਰਜਣਹਾਰ ਦੇ ਅਸੀਂ ਪੈਦਾਇਸ਼ ਹਾਂ। ਅਸੀਂ ਸਾਰੀ ਬਨਸਪਤੀ ਕੀ, ਅਸੀਂ ਕੀ, ਇਹ ਸਾਰੀ ਮਨੁੱਖਤਾ ਉਹਦੀ ਹੈ। ਤੋ ਇਸ ਕਰਕੇ ਇਹ ਕ੍ਰਾਂਤੀਕਾਰੀ ਜਿਹੜਾ ਇੱਕ ਸਿੰਬਲ ਹੈ, ਸਾਡਾ ਨਿਸ਼ਾਨ ਹੈ, ਜਿਹੜਾ ਸਾਡਾ ਹੀ ਨਹੀਂ ਦੁਨੀਆ ਦਾ ਨਿਸ਼ਾਨ ਬਣ ਕੇ ਸਾਹਮਣੇ ਆ ਰਿਹਾ। ਅਸੀਂ ਇਹਨਾਂ ਦੋਨੋਂ ਸਿੰਬਲਸ ਲਈ ਆਪਣਾ ਸਾਰੀ ਟੀਮ ਵੱਲੋਂ, ਆਓ ਬਣੀਏ ਗੁਰਸਿੱਖ ਪਿਆਰਾ ਟੀਮ ਵੱਲੋਂ, ਇਹਨਾਂ ਕਲਾਕਾਰਾਂ ਲਈ ਔਰ ਜਿਹੜੀਆਂ ਸੰਸਥਾਵਾਂ ਨੇ ਕੀਤਾ ਉਹਨਾਂ ਲਈ, ਅਸੀਂ ਉਹਨਾਂ ਨੂੰ ਸੈਲਿਊਟ ਕਰਦੇ ਹਾਂ ਕਿ ਸੁਨੇਹੇ ਨੂੰ ਹੋਰ ਅੱਗੇ ਪਹੁੰਚਾਉਣ ਦੀ ਲੋੜ ਹੈ। ਸੋ ਇੱਥੇ ਹੁਣ ਅਸੀਂ ਜਾਣਨਾ ਚਾਹਾਂਗੇ ਕਿ ਦੋਨੋਂ ਟੀਮਾਂ ਇਸ ਵੇਲੇ ਕਿਹੜੇ ਸਕੋਰ 'ਤੇ ਖੜੀਆਂ ਨੇ। ਤੋ ਸਾਡੇ ਜਿਹੜੇ ਰਿਜ਼ਲਟ ਸਾਡੇ ਕੋਲ ਆ ਰਹੇ ਨੇ ਉਹਦੇ ਵਿਚਕਾਰ ਸਾਡੇ ਸਿੰਸੀਅਰ ਪਾਲ ਜਿਹੜੇ ਨੇ ਉਹ 60 ਮਾਰਕਸ ਨਾਲ ਇਸ ਪ੍ਰਤੀਯੋਗਤਾ ਵਿੱਚ ਬਣੇ ਹੋਏ ਸਨ, ਔਰ ਸਿਆਣੇ ਸਿੱਖਿਆਰਥੀ ਇੰਟੈਲੀਜੈਂਟ ਲਰਨਰਸ ਜਿਹੜੇ ਨੇ ਉਹ 90 ਮਾਰਕਸ ਦੇ ਨਾਲ ਹੁਣ ਤੁਸੀਂ ਸੈਮੀਫਾਈਨਲ 'ਚ ਪ੍ਰਵੇਸ਼ ਕਰ ਰਹੇ ਹੋ, ਔਰ ਤੁਸੀਂ ਇੱਥੋਂ ਵਿਦਾਇਗੀ ਨਹੀਂ ਲੈ ਰਹੇ। ਤੁਸੀਂ ਬੜੀ ਮਿਹਨਤ ਕੀਤੀ ਹੈ, ਸਾਡੇ ਨਾਲ ਇੱਕ ਲੰਬਾ ਸਫ਼ਰ ਤੈਅ ਕੀਤਾ, ਸਾਡੇ ਦਰਸ਼ਕਾਂ ਨਾਲ ਇੱਕ ਲੰਬਾ ਸਫ਼ਰ ਤੈਅ ਕੀਤਾ। ਸੋ ਦੋਨੋਂ ਟੀਮਾਂ ਨੂੰ ਪਿਆਰ ਅਤੇ ਸਤਿਕਾਰ ਦੇਣ ਵਾਸਤੇ ਮੈਂ ਬੜੇ ਅਦਬ ਅਤੇ ਸਤਿਕਾਰ ਨਾਲ ਬੇਨਤੀ ਕਰਨ ਜਾ ਰਿਹਾ ਆਪਣੇ ਕੋ ਐਂਕਰ ਵੀ ਸਾਹ ਹਰਜਿੰਦਰ ਸਿੰਘ ਜੀ ਨੂੰ, ਉਹ ਆਪਣੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਗੁਰਸਿੱਖ ਸੰਯੋਗ ਤੋਂ, ਔਰ ਸਰਦਾਰਨੀ ਅਵਨੀਤ ਕੌਰ ਜੀ ਜਰਨਲਿਸਟ ਵੀ ਨੇ ਜਿਨ੍ਹਾਂ ਨੇ ਡਾਕਟਰੇਟ ਇਨ ਮੀਡੀਆ ਸਟੱਡੀਜ਼ ਕੀਤੀ ਨੇ, ਔਰ ਨਾਲ ਹੀ ਸਰਦਾਰ ਭੁਪਿੰਦਰ ਸਿੰਘ ਜੀ ਫਰੈਬੋ ਤੋਂ, ਉਹ ਇੱਥੇ ਆਉਣ ਔਰ ਦੋਨੋਂ ਟੀਮਾਂ ਨੂੰ ਪਿਆਰ ਦੇਣ। ਅਸੀਂ ਰਿਕੁਐਸਟ ਕਰ ਰਹੇ ਹਾਂ ਸਰਦਾਰ ਭੁਪਿੰਦਰ ਸਿੰਘ ਜੀ ਅਤੇ ਸਰਦਾਰਨੀ ਅਵਨੀਤ ਕੌਰ ਜੀ ਨੂੰ ਕਿ ਜਿਹੜੀ ਟੀਮ ਅੱਜ ਸਾਡੇ ਕੋਲੋਂ ਵਿਦਾਇਗੀ ਲੈ ਰਹੀ ਹੈ, ਲੁਧਿਆਣਾ ਤੋਂ ਇਹ ਟੀਮ ਆਈ ਸੀ, ਬਹੁਤ ਅੱਛਾ ਇਹਨਾਂ ਨੇ ਵੀ ਪਰਫੋਰਮ ਕੀਤਾ। ਸੋ ਇਹਨਾਂ ਦੋਨੋਂ ਬੱਚਿਆਂ ਨੂੰ ਜਿਹੜਾ ਸਰਟੀਫਿਕੇਟਸ, ਸਿਮਕੋ ਵੱਲੋਂ ਗਿਫਟ ਐਂਪਰ, ਫਰੈਬੋ ਵੱਲੋਂ ਇੱਕ ਗਿਫਟ ਐਂਪਰ, ਲੋਬਰੇਟਾ ਵੱਲੋਂ ਇੱਕ ਗਿਫਟ ਐਂਪਰ, ਔਰ ਕੈਸ਼ ਪ੍ਰਾਈਜ਼ ਵਾਈਬਰ ਟੀ ਵੀ ਅਤੇ ਵੇਵ ਵੱਲੋਂ ਡਾਕਟਰ ਰਜਿੰਦਰ ਸਿੰਘ ਜੀ ਚੱਡਾ ਜਿਹੜੇ ਪ੍ਰੈਜ਼ੀਡੈਂਟ ਹਨ ਪੰਜਾਬ ਇੰਟਰਨੈਸ਼ਨਲ ਫੋਰਮ ਦੇ। ਹੁਣ ਰਿਕੁਐਸਟ ਕਰਾਂਗਾ ਸਰਦਾਰ ਦਰਸ਼ਨ ਸਿੰਘ ਜੀ ਨੂੰ, ਜਿਹੜੀ ਟੀਮ ਸੈਮੀਫਾਈਨਲ ਵਿੱਚ ਪ੍ਰੋਸੀਡ ਕਰ ਗਈ ਹੈ, ਉਹ ਨੌ ਤੋਂ ਇੱਕ ਵੀਰ ਜੀ ਔਰ ਦੂਸਰੇ ਬੱਚੇ ਜੀ ਜਿਹੜੇ ਨੇ ਦਿੱਲੀ ਤੋਂ ਹਨ। ਸੋ ਇਹਨਾਂ ਨੂੰ ਸਿਮਕੋ ਵੱਲੋਂ ਗਿਫਟ ਐਂਪਰ, ਸਾਡੇ ਮੇਨ ਸਪੋਂਸਰ ਸਿਮਕੋ, ਕੈਸ਼ ਪ੍ਰਾਈਜ਼ ਵਾਈਬਰ ਟੀ ਵੀ ਔਰ ਵੇਵ ਵੱਲੋਂ, ਲੈਬੋਨੀਟਾ ਵੱਲੋਂ ਇਹਨਾਂ ਨੂੰ ਇੱਕ ਹੋਰ ਗਿਫਟ ਐਂਪਰ ਦਿੱਤਾ ਜਾ ਰਿਹਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਹ ਦੋਨੋਂ ਟੀਮਸ ਹੀ ਜਿਹੜੀਆਂ ਚਾਹੇ ਕੋਈ ਵਿਦਾਇਗੀ ਲੈ ਰਹੀ ਹੈ ਚਾਹੇ ਸਾਡੇ ਨਾਲ ਕੰਟੀਨਿਊ ਕਰ ਰਹੀ ਹੈ। ਜੀ ਬਚਨ ਕਰਤਾ ਉਹਨਾਂ ਨੇ, ਵਾਹ, ਉਹ ਸਾਡੇ ਐਂਬੈਸਡਰ ਬਣ ਕੇ ਸੇਵਾ ਕਰ ਰਹੇ, ਬਹੁਤ ਬਹੁਤ ਇਹ ਸਪਿਰਿਟ ਹੈ, ਔਰ ਇਹ ਹੀ ਅੱਗੇ ਗੱਲ ਨੂੰ ਪਹੁੰਚਾਉਣ ਦਾ, ਡਿਸੈਮੀਨੇਟ ਕਰਨ ਦਾ ਤਰੀਕਾ ਹੈਗਾ, ਔਰ ਇਹ ਪਲੇਟਫਾਰਮ ਵੀ ਇਸੀ ਵਾਸਤੇ ਕ੍ਰੀਏਟ ਕੀਤਾ ਗਿਆ ਹੈ ਕਿ ਜਿਹੜੇ ਵੀ ਇੱਥੇ ਪਾਰਟੀਸਪੇਟ ਕਰਨ ਉਹ ਅੱਗੇ ਜਾ ਕੇ ਇਸ ਪ੍ਰਚਾਰ ਨੂੰ ਆਪਣੇ ਹੱਥੀਂ ਹੋਰ ਵਧਾ। ਸੋ ਜਿਸ ਤਰ੍ਹਾਂ ਵੀਰ ਹਰਜਿੰਦਰ ਸਿੰਘ ਜੀ ਦੱਸ ਰਹੇ ਸਨ, ਇਹ ਇੱਕ ਬੂਟਾ ਸੀ ਲਾਇਆ ਔਰ ਤੁਹਾਡੇ ਸਹਿਯੋਗ ਨਾਲ ਲਾਇਆ,
हुण इस दीयां शाखावां बन के इन्हां सारयां ने काम करना। सो अज दा एपीसोड असीं इत्थे समाप्त करन जा रहे हां। अगले हफ्ते ऐसे चैनल ते ऐसे वेले फिर मिलांगे अगले प्रतियोगियों दे नाल जिन्हां नूं तुसीं पहला सफर च मिल चुके। सो साडे मेहमानां दा धन्नवाद और तुहाडा समां देण दा धन्नवाद। तो देखना ना भुल्यो अपना प्रोग्राम आओ बनिए गुरसिख प्यारा। वाहेगुरु जी का खालसा वाहेगुरु जी की फतेह।